खवातीनो हजरात अस्सलामु अलैकुम, तुसी देख रहे हैं सजाद जानी ऑफिशियल ते मैं तुहाडा अब्बास। अज मेरे नाल सोनी भाई, फरीद भाई ते इधर दानिश भाई ते मिठा जी। बस कर दो एंकर नू, कोई जुगत नहीं। एंकर नू तुसी करनी ते तुहानू डबल जवाब मिलेगा, क्योंकि आज एंकर है आवाज। हाँ जी, बड़ा जराफे नू पोनी की थी। आज का डा एंकर यार, एक्चुअली मैंने सुनी नहीं। एक्चुअली वो एक्चुअली कह दी। आज मिठा जी वो एंकर है। हाँ जी मिठा जी, आज मेरे ना जरा साफ नाली, मैं जिन्नू मर्जी चाहवा आज मैं ठा सकदा है। आज मेरे हाथ च पत्ता वा। आज दी दिहाड़ी इज्जत करो भाई, ओदी आज दी दिहाड़ी। हाँ जी सोनी भाई, तुसी भी बड़ा चैंटे मार के लैपटॉप चलाया तुसी भी। चिट्टा सूट पाया हुंदा एंकर नू। भाई तुसी वेलो हुण, तुसी एंकर नू गल्लां कर रहे हो। मिठा जी अच्छी गल करो ना, वाशरूम वाले बेसन च पकौड़े तले होंगे। मैं 2019 वाली एक जुगत करांगा, दवाई नी लै रहा, कहिंदे 26 नंबर सैट कर दियो। अब्बास ने एक भाई ने मुछा बड़ी वड्डी, मैं कह यार मुछा बड़ी सोहनी, कहिंदा तू नी बगला नी वेखियां। अब्बास ने ना स्टूडियो तो गुलाबा जाने रक्षा लिया लिया बैठा, कही है सियालकोट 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 आया। फरीद इन्ना बेवकूफ आ, और जेड़ा मौत दे कूते नहीं मोटरसाइकिल चलांदा, उसको कही जी स्टैंड चुक लो भाई। आमी इन्ना बेवकूफ आ, इन्हू एक बंदे ने कहा तेनू केड़ा सिंगर पसंद आ, कहिंदा जमामुल हक। अब्बास ना नवा चिट्टा सूट पा के चौक खलोता, एक बंदा कहिंदा तू काम की करदा, कहिंदा यार मोटरसाइकिल स्टैंड चुकाउंदा। अब्बास ने 3 साल की भतीजी गुम हो गई, इंडिया सलमान खान फोन कर कह रहा यार बजरंगी भाई जान बन के भतीजी लभ दे। फरीद नू एक बंदा कहिंदा तुसीं पिछों कित्थों दे, कहिंदा मैं शपिल्टन दा पिछों। इवीं दुकान ते गया, ओह कहिंदा की लैणा, कहिंदा यार रिक्स लैणा। बुढ़ा शाम नू काम तो आया ते उन्नू कहंदे आ गई खोती बोर्ड थले। नहीं इहदा बड़ा सवेर तो लैके शाम तक घर नहीं आया, इहदी अम्मी कहंदी यार तेरा आपा गोभी लैण गया तक घर नहीं आया, कहंदा परेशान ना हो कोई होर सब्जी पका लो। अच्छा नाज़रीन तुसी देख रहे होने अब्बास अज एंकर है, ये मैनू खुशी छाई सी, अज मिठा जी की ना शादी हो गई है माशाला, ये ओदी खुशी च मैं कहा यार मैं आ सीट ते बहना हूं, ओदा नहीं ओदा मैं तुहानू पता इधर ही मूँह थ्रू ही गल करी दी इधर। बाकी मिठा जी साढ़े सारे वालों ही मेरे वालों भी तुहानू भरपूर मुबारक हो भाई, मिठा जी बहुत बहुत मुबारक, एदी शादी हो गई है। नाज़रीन मैं भी गल करना चाहूंगा एंकर जी इजाजत दा। नाज़रीन बहुत बहुत खैर मुबारक, बहुत बहुत शुक्रिया तुहाडियां मुहब्बतां दा, मैनूं मैसेंजर ते व्हाट्सएप ते फेसबुक ते हर जगह दोस्तों ने बहुत बहुत मुबारकबाद दी, ते मेरी शादी दे विच जिहड़ियां खुशियां मेरे यार दोस्त ए मेरी टीम शरीक होई है ना, मेरा ख्याल नाल अज तक किसी की खुशी इस तरह शरीक नहीं, मेरे उस्ताद जी ने सर फरीद भाई सोनी भाई दानिश भाई अब्बास भाई
ਹਾਨੀ ਸਾਰਿਆਂ ਨੇ ਮੁਦੱਸਰ ਜਿਹੜਾ ਇੱਥੇ ਨਹੀਂ ਵੀ ਹੈਗਾ ਸਾਰਿਆਂ ਨੇ ਬਹੁਤ ਚਾਰ ਚੰਦ ਲਾਏ ਇਹਨਾਂ ਦਾ ਬਹੁਤ ਅਵੈਸ ਤੇ ਸ਼ਹਿਜ਼ਾਦਾ ਵਾ ਨਾ ਮੈਂ ਕਿਹਾ ਉਹ ਸਾਨੂੰ ਇੱਥੇ ਤੱਕ ਲਿਆਉਣ ਵਾਲਾ ਹੀ ਉਹ ਆ ਸਾਰਿਆਂ ਦਾ ਮੈਂ ਕਹਿੰਦਾ ਵਾ ਕਿ ਜਦੋਂ ਤੁਸੀਂ ਜੋ ਭਾਏ ਨਾ ਫਰਸ਼ ਪੱਕਾ ਨਹੀਂ ਕਰਨਾ ਤੇ ਆਲੂਆਂ ਦਾ ਰੇਟ ਤੇ ਆਪੇ ਤਾਂ ਚੜ੍ਹਨਾ ਨਾ ਫਰੀਦ ਸਾਹਿਬ ਸਿਆਣੇ ਕਹਿੰਦੇ ਵੀ ਜਿਹਨਾਂ ਖਾਧੀਆਂ ਗਾਜਰਾਂ ਉਹਨਾਂ ਦੇ ਕਮਲੇ ਵੀ ਸਿਆਣੇ ਤੁਸੀਂ ਆਪਣੇ ਔਲਾਦ ਨੂੰ ਸਮਝਾਓਗੇ ਨਹੀਂ ਆਵਾਸ ਦੇ ਐਂਕਰ ਬਣੇਗਾ ਜਨਮਨ ਗੱਲ ਆ ਅਬਾਸ ਐਂਕਰ ਫਵਦਾ ਵਾ ਕੀ ਬਾਤ ਅਜ਼ਾਨ ਹੋਈ ਤੇ ਏਸੀ ਬੰਦ ਕਰਤਾ ਅਬਾਸ ਆਪਣੇ ਦੋਸਤ ਨੂੰ ਕਹਿੰਦਾ ਤੂੰ ਕੁੱਤੇ ਕਿਉਂ ਡਰਦਾ ਕਹਿੰਦਾ ਉਹ ਕਿਹੜਾ ਤੂੰ ਆ ਆ ਸੋਨੀ ਭਾਈ ਨੇ ਹੈਵੀ ਬਾਈਕ ਲੈ ਲਈ ਤੇ ਹੌਲੀ ਹੌਲੀ ਚਲਾ ਰਹੇ ਮੈਂ ਕਿਹਾ ਤੇਜ਼ ਚਲਾ ਉਹ ਕਹਿੰਦਾ ਯਾਰ ਗੁਰਦਾ ਵੇਚ ਕੇ ਲਈ ਮੈਂ ਤੇਜ਼ ਚਲਾਵਾਂ ਨਾ ਤੇ ਮੇਰੀਆਂ ਉਲਟੀਆਂ ਨਿਕਲ ਜਾਂਦੀਆਂ ਯਾਰ ਅੱਜ ਐਂਕਰ ਪੱਕਾ ਬੈਠਾ ਜੇ ਕੋਈ ਪੱਕੀ ਗੱਲ ਕਰਕੇ ਨਾ ਰਹੀ ਹਾਂਜੀ ਗੱਲ ਫਰੀਦ ਸਾਹਿਬ ਇਹ ਹੈ ਵੀ ਮੋਬਾਈਲ ਦੀ ਬੈਟਰੀ ਲੋ ਹੋਵੇ ਤੇ ਤੁਹਾਡੇ ਤੇ ਪੈਣੀ ਪੈਣੀ ਬਿਲਕੁਲ ਸਹੀ ਗੱਲ ਭਾਜੀ ਐਂਕਰ ਆਪਣੀਆਂ ਥੜੀਆਂ ਤੇ ਪਰੇਸ਼ਾਨ ਹੋ ਕੇ ਬੈਠਾ ਮੈਂ ਕਿਹਾ ਕੀ ਹੋਇਆ ਕਹਿੰਦਾ ਯਾਰ ਮੇਰਾ ਕੋਈ ਭਰਾ ਹੀ ਨਹੀਂ ਕੁੱਬਾ ਇਹ ਕੀ ਗੱਲ ਇਹ ਵੀ ਕੁੱਬਾ ਸੀ ਇਹ ਵੀ ਐਂਕਰ ਬੈਠਾ ਭਾਈ ਤੁਹਾਨੂੰ ਪਤਾ ਇਹ ਵੀ ਕੁੱਬਾ ਸੀ ਇੱਕ ਜਗ੍ਹਾ ਤੇ ਖਲੋ ਕੇ ਸਿਗਰਟ ਪੀਂਦੇ ਕੁੱਤਾ ਇਹਦੀ ਛਾਂ 'ਚ ਖਲੋਤਾ ਇਹਦਾ ਭਰਾ ਇੱਦਾਂ ਕਰਕੇ ਚੌਂਕ 'ਚ ਖਲੋਤਾ ਇੱਕ ਬੰਦਾ ਆਇਆ ਤੇ ਉਹਨੂੰ ਕਹਿਣ ਡਿਆ ਯਾਰ ਉਹ ਕੁਰਸੀ ਤੇ ਬਹਿ ਜਾਵੇ ਇਹਦਾ ਭਰਾ ਹਾਂ ਅਬਾਸ ਦਾ ਅੱਬਾ ਨਾ ਘਰ 'ਚ ਰੌਲਾ ਪਾਇਆ ਮੈਂ ਕਿਹਾ ਕਾਹਦਾ ਰੌਲਾ ਕਹਿੰਦਾ ਯਾਰ ਅੱਬੇ ਦਾ 10,000 ਚੋਰੀ ਹੋਇਆ ਮੈਂ ਕਿਹਾ ਫੇਰ ਕਹਿੰਦਾ ਸਵੇਰ ਦਾ ਗਿਣਨੇ 8,000 ਆ ਅਬਾਸ ਕਰੋ ਇੰਨੀ ਮਾਰ ਖਾਧੀ ਬੁੱਢੀ ਕੋਲੋਂ ਬਾਹਰ ਆ ਕੇ ਕਹਿਣ ਡਿਆ ਘਰ ਦੇ ਹਾਲਾਤ ਨਹੀਂ ਠੀਕ ਆ ਇਹਦਾ ਭਰਾ ਕੁੱਬਾ ਵਾ ਤੇ ਉਹ ਕਹਿੰਦਾ ਭਰਾਓ ਮੈਂ ਥੁੱਕ ਸੁੱਟਣਾ ਤੇ ਪਿੱਛੇ ਸੁੱਟੀ ਜਾਣ ਡਿਆ ਇਹਦਾ ਵੀ ਇੱਕ ਭਰਾ ਕੁੱਬਾ ਵਾ ਤੇ ਇੱਕ ਬੰਦੇ ਨੂੰ ਕਹਿਣ ਡਿਆ ਕਹਿੰਦਾ ਲੰਮੇ ਪੈ ਮੈਂ ਤੇਰੇ ਨਾਲ ਮੂੰਹ ਤੇ ਗੱਲ ਕਰਨੀ ਆ ਚਲੋ ਭਾਰਾ ਵਾ ਹਾਂਜੀ ਹਾਂਜੀ ਬੜਾ ਬੰਬ ਨਾਲ ਸਾਲਣ ਗਰਮ ਕੀਤਾ ਬਸ ਡੱਬ ਨਾਲ ਸਾਂਡੂ ਲਾਇਆ ਅੱਛਾ ਮੈਂ ਦੇਖਿਆ ਤੇ ਦੂਰ ਖਲੋਤਾ ਤੇ ਇੱਕ ਬੰਦਾ ਇਹਦੇ ਕੋਲੋਂ ਮਾਫੀਆਂ ਮੰਗਣ ਦਿਆ ਤੇ ਲਾਗੇ ਆਇਆ ਮੈਂ ਪੁੱਛਿਆ ਕੀ ਗੱਲ ਆ ਉਹ ਕਾਹਤੋਂ ਤੇਰੇ ਅੱਗੇ ਹੱਥ ਜੋੜਨ ਦਿਆ ਸੀ ਕਹਿੰਦਾ ਯਾਰ ਉਹ ਨਾਨ ਲੋ ਕਹਿਣ ਦਿਆ ਸੀ ਮੈਨੂੰ ਅੱਛਾ ਜੀ ਤੋਂ ਪਾਕਿਸਤਾਨ 'ਚ ਚਲਾ ਗਿਆ ਉਹਨੇ ਕਿਹਾ ਵੀ ਐਸਾ ਸ਼ਖਸ ਕਿ ਜਿਹਦੀ ਜੇਬ 'ਚ ਬਲੇਡ ਹੋਵੇ ਤੇ ਉੱਠ ਕੇ ਕਹਿੰਦਾ ਆਹ ਦੇਖੋ ਉਹਨੇ ਕਿਹਾ ਉਹਨੂੰ ਫੜ ਲਿਆ ਇਹ ਜੇਬਾਂ ਕੱਟਦਾ ਅਬਾਸ ਵੀ ਜੀ ਤੋਂ ਪਾਕਿਸਤਾਨ ਜਾਣਾ ਸੀ ਤੇ ਫਾਹਲ ਮੁਸਲਮਾਨ ਫੋਨ ਕਰਕੇ ਕਹਿ ਰਿਹਾ ਮੈਂ ਜਿਹੜਾ ਘੰਟਾ ਕਲੇ ਨਾ ਮੇਰੀ ਗੱਡੀ ਰੱਖ ਲਈ ਅੱਛਾ ਤਾਰਕ ਜੀ ਸ਼ੋਅ 'ਚ ਜਾ ਕੇ ਉਹਨੇ ਤਾਰਕ ਜੀ ਨੇ ਕਿਹਾ ਕੋਈ ਨਮਕ ਹਰਾਮ ਹੈ ਤੋ ਹੱਥ ਖੜਾ ਕਰੇ ਤੇ ਉੱਤੇ ਸਟੇਜ 'ਤੇ ਚਲਾ ਗਿਆ ਨਾਜ਼ਰੀਨ ਗੱਲ ਇਹ ਹੈ ਕਿ ਅੱਜ ਮੈਂ ਇਹ ਮੇਰੇ ਤੇ ਆ ਰਿਹਾ ਤੇ ਲੇਕਿਨ ਮੈਂ ਨਹੀਂ ਇਹਨਾਂ ਨੂੰ ਆਉਣ ਦੇਣਾ ਕਿਸੇ ਨੂੰ ਵੀ ਖਾਸ ਕਰ ਆਹ ਬਹੁਤਾ ਆਹ ਕਰਾਚੀ ਦਾ ਅੰਡਰਟੇਕਰ ਹੈ ਨਾ ਜਿਹੜਾ ਇਹ ਹਾਂਜੀ ਤੂੰ ਵੀ ਤੇ ਗਵਾਲ ਮੰਡੀ ਦਾ ਡੋਨਲਡ ਟਰੰਪ ਬਣ ਕੇ ਬੈਠਾ ਕੋਈ ਗੱਲ ਕਰ ਵਾਹ ਵਾਹ ਫਰੀਦ ਜੀ ਤੋਂ ਪਾਕਿਸਤਾਨ ਦਾ ਮਾੜਾ ਜਿਹਾ ਪਰਦਾ ਚੁੱਕ ਚੁੱਕ ਕੇ ਕਹਿੰਦੇ ਆ ਭਾਈ ਫਾਹਾ ਦਾ ਮੋਟਰਸਾਈਕਲ ਲਾਕ ਕਰਦੇ ਆ ਕਿ ਇਦਾਂ ਹੀ ਖਿਲਾਰਦਾ ਇਹ ਨਾ ਹੋਵੇ ਇਹ ਵੀ ਚੁੱਕੀ ਜਾਵੇ ਤੇ ਇੱਥੋਂ ਵੀ ਨਾ ਜਿੱਤਾਂ ਨਹੀਂ ਜੀ ਤੋਂ ਪਾਕਿਸਤਾਨ 'ਚ ਗਿਆ ਸਭ ਤੋਂ ਪਿਛਲੀਆਂ ਸੀਟਾਂ 'ਤੇ ਬੈਠਾ ਤੇ ਉਹਨੂੰ ਫਾਹਲ ਮੁਸਤਫਾ ਫਰੀ ਹੋ ਕੇ ਨਾ ਫਾਦੀ ਮੈਂ ਤਾਂ ਆਇਆ ਮਿੱਠਾ ਵੀ ਭਾਈ ਚਲਾ ਗਿਆ ਜੀ ਤੋਂ ਪਾਕਿਸਤਾਨ 'ਚ ਗਲਤ ਜਵਾਬ ਦੇ ਕੇ ਆਵਾਮ ਨੂੰ ਕਹੀ ਜਾਵੇ ਕਲੈਪ ਹੋਣੀ ਚਾਹੀਦੀ ਚੰਗੇ ਚਿੱਤਰ ਪਏ ਉੱਥੋਂ ਤਾਰਕ ਜੀ ਸਾਹਿਬ ਨੇ ਕਿਹਾ ਕਿ ਮੇਰੇ ਹਾਲ ਮੇ ਪੈਦਾਇਸ਼ੀ ਬਦਤਮੀਜ਼ ਹੱਥ ਖੜਾ ਕਰ ਕਹਿੰਦਾ ਸੋਨੀ ਭਾਈ ਨੂੰ ਮੋਟਰਸਾਈਕਲ ਜਿੱਤ ਲਿਆ ਜੀ ਤੋਂ ਪਾਕਿਸਤਾਨ 'ਚੋਂ ਤੇ ਉਹ ਫਾਹਦ ਮੁਸਤਫਾ ਪਿੱਛੇ ਬਿਠਾ ਕੇ ਝੂਟਾ ਦੇ ਰਿਹਾ ਤੇ ਉਹਨੂੰ ਕਹਿੰਦਾ ਜਾਣਦੇ ਹੁਣ ਮਠਿਆਈ ਫੜ ਲਿਆਈਏ ਯਾਰ ਨਹੀਂ ਫਾਹਦ ਮੁਸਤਫਾ ਨੇ ਪੁੱਛਿਆ ਕੌਣ ਸਾ ਡੱਬਾ ਖੋਲੇ ਤੋ ਕਹਿਣਾ ਯਾਰ ਮੇਰੀ ਆਮਦ ਨਹੀਂ ਖੁੱਲ ਰਹੀ ਅੱਛਾ ਫਿਲਮ ਬਣਾਈ ਆ ਮੌਲਾ ਜੱਟ ਤੇ ਉਹਦੇ ਵਿੱਚ ਨੂਰੀ ਨਾਥ ਦਾ ਕਿਰਦਾਰ ਸੀ ਤੇ ਕਹਿੰਦਾ ਮੇਰਾ ਨਾਮ ਨੂਰੀ ਨਥੀ ਰੱਖ ਦਿਓ ਸੱਪ ਨੇ ਕਾਟੇ ਪਾਏ ਹੁੰਦੇ ਯਾਰ ਪਾਇਆ ਬਹਿਆ ਸੱਪ ਨਾਲ ਗਾੜੀ ਪੇਚੇ ਖੇਡਿਆ ਹੁੰਦਾ ਕੋਈ ਗੱਲ ਵੀ ਕਰਨਾ ਭਾਜੀ ਬੜਾ ਫਿਫਰੇ ਦਾ ਸਰਾਣਾ ਬਣਾਇਆ ਵਾ ਮੇਰੀ ਗੱਲ ਖੋਲੋ ਤੂੰ ਵੀ ਤਾਂ ਕੋਈ ਗੱਲ ਕਰ ਓਏ ਚੁੱਪ ਕਰ ਬੜਾ ਇਨਸਾਨਾਂ ਦੀ ਚਿੱਧੀ ਹੁੰਦੀ ਕੋਈ ਅੱਛਾ ਕਰੋਨਾ ਦੇ ਦਿਨਾਂ 'ਚ ਵਿਆਹ ਕਰਾਂ ਤਾਂ ਮਾਸਕਾਂ ਦਾ ਹਾਰ ਬਣਾਇਆ ਇੱਧਰ ਮਿੱਠਾ ਦੇਖ ਲਓ ਕਲੇਜੀ ਦਾ ਵਾਈਟ ਰੱਖਿਆ ਜੀ ਤੋਂ ਪਾਕਿਸਤਾਨ 'ਚ ਸਾਰੇ ਸਵਾਲਾਂ ਦੇ ਇੰਨੇ ਜਵਾਬ ਦੇ ਦਿੱਤੇ ਫਾਹਦ ਮੁਸਤਫਾ ਕਹਿੰਦਾ ਇਹ ਕੀ ਕਹਿੰਦਾ ਇਹ ਮੇਰੀ ਸੱਸ ਦੀ ਦੁਆ ਵਾ
ਆ ਮੁੰਡਾ ਚੰਗੀ ਗੱਲ ਕਰਦਾ ਐਂਕਰ ਕਹਿ ਰਿਹਾ ਇਹਨੂੰ ਭਾਈ ਆ ਵਾਹ ਵਾਹ ਕੀ ਨਾਮ ਕੀ ਤੇਰਾ ਕਿਤੇ ਦਾ ਇਹ ਮੁੰਡਾ ਕੌਣ ਬੰਗ ਅਗਲਾ ਪ੍ਰੋਗਰਾਮ ਚਲੋ ਚਲੋ ਮੇਰੇ ਲਾਗੇ ਬਹਿਣਾ ਹੀ ਕੂੜਾ ਸੁੱਟਣ ਗਿਆ ਕੂੜਾ ਸੁੱਟਣ ਗਿਆ ਤੇ ਉਹ ਕਾਗਜ਼ ਤੈਨੂੰ ਕਿਦੋਂ ਸੁੱਟਿਆ ਐਂਕਰ ਅੱਜ ਭਾਰਾ ਆਇਆ ਹਾਂਜੀ ਮੈਂ ਕਿਸੇ ਨੂੰ ਜਰ ਕੇ ਖਾ ਲੈਂਦੀ ਕੂੜਾ ਸੁੱਟਣ ਗਿਆ ਤੇ ਉਹ ਕਾਗਜ਼ ਚੁੱਕਣ ਵਾਲਾ ਕਹਿੰਦਾ ਕਹਿੰਦਾ ਯਾਰ ਪਰਾਂ ਨੂੰ ਕਰਕੇ ਸੁੱਟੀ ਸਾਰੀ ਰੂੜੀ ਨਾ ਖਰਾਬ ਕਰ ਦੇ ਚਿੱਤਰਕਾਲੇ ਇਹਨਾਂ ਦੋਵਾਂ ਨੇ ਉੱਥੇ ਜਾ ਕੇ ਦੋਵੇਂ ਕਰਨ ਦੇ ਕਿਲ ਹਿਮ ਕਿਲ ਹਿਮ ਉਹਨਾਂ ਨੂੰ ਆਪਣੇ ਕਮਰੇ ਸਾਹਮਣੇ ਬੈਠਾ ਕਹੀ ਭੋਰਾ ਹਾਸਾ ਨੀ ਆਇਆ ਭੋਰਾ ਮੁੰਡਾ ਠੀਕ ਐਂਬੂਲੈਂਸ ਚਲਾਉਂਦਾ ਸੀ ਰਾਹ ਚ ਕਿਤੇ ਖਰਾਬ ਹੋ ਗਈ ਤੇ ਲਾਸ਼ ਨਾਲ ਲੰਮਾ ਪਿਆ ਠੰਡ ਬਹੁਤ ਨਿੱਘਾ ਹੋਇਆ ਹਾਂ ਬਾਸ ਦਾ ਪੁਲਿਸ ਦੇ ਵਿੱਚ ਸੀਗਾ ਇੱਕ ਸਜ਼ਾਏ ਮੌਤ ਦਾ ਮੁਜਰਮ ਲੈ ਕੇ ਜਾਣ ਡਿਆ ਤੇ ਰਾਹ ਚ ਡਾਲਾ ਖਰਾਬ ਹੋ ਗਿਆ ਆਪਣੇ ਪੀਰਾਂ ਦੇ ਡੇਰੇ ਬੈਠਾ ਤਾਂ ਉਹਨੇ ਕਹੀ ਚਾਹ ਤਾਂ ਕਵੋ ਯਾਰ ਇਹ ਤੇ ਇਹਦਾ ਭਰਾ ਇੰਨਾ ਲੜਦੇ ਸੀ ਉਹ ਦੋਨੇ ਤੁਰੇ ਜਾਂਦੇ ਤੇ ਮਹੱਲੇਦਾਰ ਕਹਿੰਦੇ ਉਹ ਵੇਖੋ ਸੱਪ ਤੇ ਨੀ ਉਲਾ ਜਾਂਦੇ ਕਹਿੰਦਾ ਉਹ ਜਿਹੜੀ ਗੱਲ ਨਹੀਂ ਬਣੀ ਜ਼ਾਤ ਦੀ ਕੋਟ ਕਿੱਲੀ ਛਤੀਰੀਆਂ ਨੂੰ ਜੱਫੇ ਉਹ ਮੇਰੇ ਤੇ ਬਣੀ ਆ ਇਹ ਸਿੰਗਰ ਹੁੰਦਾ ਸੀਗਾ ਐਡੀਸ਼ਨ ਜਿਹੜੀ ਕਹਿੰਦੇ ਇੰਨਾ ਭੈੜਾ ਗਾਇਆ ਇੰਨਾ ਭੈੜਾ ਗਾਇਆ ਤੇ ਉਹਨੂੰ ਅੱਗੋਂ ਕਹਿਣ ਡਿਆ ਮੇਰਾ ਬੈਸਟ ਯਹੀ ਹੈ ਆ ਫਰੀਦ ਗਾਣਿਆਂ ਦੇ ਮੁਕਾਬਲੇ 'ਚ ਗਿਆ ਇਹਨੇ ਗਾਣਾ ਗਾਇਆ ਤੇ ਉਹ ਸਾਰੇ ਜੱਜਾਂ ਨੇ ਭਾਈ 10 ਸਾਲਾ ਚੁੱਕ ਲਿਆ ਤੇ ਇੱਕ ਪਾੜਤਾ ਵਿੱਚੋਂ ਸਪਾਈਡਰਮੈਨ ਸੀ ਤਾਂ ਦੁਪਹਿਰ ਨੂੰ ਥੱਲੇ ਫਿਰਨਾ ਮੈਂ ਕੀ ਆਖਦਾ ਅੱਧੀ ਛੁੱਟੀ ਹੋਈ ਹੈ ਅੱਛਾ ਸਪਾਈਡਰਮੈਨ ਸੀ ਤੇ ਚੈਨ 'ਚ ਪਹੁੰਚਾ ਫਸ ਗਿਆ ਸਪਾਈਡਰਮੈਨ ਸੀ ਤੇ ਜਹਾਜ਼ ਦੇ ਉੱਤੇ ਬਹਿ ਕੇ ਰੋਟੀ ਖੋਲ ਕੇ ਖਾਣ ਡਿਆ ਉੱਡਦੇ ਜਹਾਜ਼ ਦੇ ਸਪਾਈਡਰਮੈਨ ਸੀ ਤੇ ਇੱਕ ਸ਼ਾਦੀ ਤੇ ਅਗਰ ਐਂ ਕਰਕੇ ਛੱਟਾ ਮਾਰੇ ਤਾਂ ਉੱਤੇ ਫੜੀ ਜਾ ਰਿਹਾ ਇਕੱਲਾ ਹੀ ਆਪਣੇ ਅੱਬੇ ਨਾਲ ਫੁੱਟਬਾਲ ਦਾ ਮੈਚ ਵੇਖਣ ਗਿਆ ਤੇ ਕਹਿੰਦਾ ਅੱਬਾ ਆ ਕੀ ਕਰਨ ਡੇ ਕਹਿੰਦਾ ਪੁੱਤ ਗੋਲ ਕਰਨ ਡੇ ਕਹਿੰਦਾ ਅੱਬਾ ਪਹਿਲਾਂ ਹੀ ਉਹ ਇੰਨਾ ਗੋਲ ਹੋਰ ਕੀ ਗੋਲ ਕਰਨਾ ਅੱਛਾ ਫਰੀਦ ਦਾ ਭਰਾ ਕਹਿੰਦਾ ਮੇਰੇ ਗੋਡੇ ਦੇ ਟਿਸ਼ੂ ਪਾਟ ਗਏ ਤੇ ਜੇਬ 'ਚੋਂ ਟਿਸ਼ੂ ਕੱਢ ਕਹਿੰਦਾ ਲੈ ਉੱਥੇ ਬੰਨ ਲਈ ਆ ਫਰੀਦ ਇੰਨਾ ਬੇਵਕੂਫ ਆ ਇੱਕ ਬੰਦੇ ਦੇ ਸਿਕਸ ਪੈਕ ਵੇਖ ਕੇ ਕਹੀ ਜਾ ਰਿਹਾ ਇਹਨੂੰ ਵੇਖ ਕਿੰਨੀਆਂ ਗਿਲਟੀਆਂ ਨਿਕਲੀਆਂ ਅੱਛਾ ਇਹਨੇ ਪਿੱਤੇ ਦਾ ਆਪਰੇਸ਼ਨ ਕਰਾਇਆ ਆਪਰੇਸ਼ਨ ਕਰਕੇ ਡਾਕਟਰਾਂ ਨੇ ਕਿਹਾ ਉਹ ਸੋਰੀ ਉਹ ਗਲਵਜ਼ ਜਿਹੜੇ ਵਿੱਚ ਰਹਿ ਗਏ ਵਿੱਚੋਂ ਜੇਬ 'ਚੋਂ ਪੈਸੇ ਕੱਢ ਕੇ ਕਹਿੰਦਾ ਤੇ ਉੱਥੋਂ ਨਵੇਂ ਲੈ ਆਵੋ ਐਂਕਰ ਪਹਿਲੇ ਡਾਕਟਰ ਸੀ ਇੱਕ ਬੰਦੇ ਦਾ ਰਸੋਈ ਦਾ ਆਪਰੇਸ਼ਨ ਕੀਤਾ ਤੇ ਉਹਨੂੰ ਕਹਿੰਦਾ ਰਸੋਲੀ ਮੈਂ ਰੱਖ ਲਾਂ ਇਹਨੂੰ ਕਿਤੋਂ ਗਿੱਦੜ ਸਿੰਘ ਹੀ ਲੱਭੀ ਤੇ ਉਹਦੇ ਸਿਰ ਤੇ ਕਸ਼ਫ ਵਾਲਿਆਂ ਕੋਲ ਪੈਸੇ ਚੁੱਕੀ ਜਾਣ ਡਿਆ ਫਰੀਦ ਨੂੰ ਵੀ ਭਾਈ ਡਾਕਟਰ ਦੇ ਨਾਮ ਦਾ ਨਹੀਂ ਪਤਾ ਉੱਥੇ ਚਲਾ ਗਿਆ ਉਹਨੂੰ ਕਹੀ ਜਾਵੇ ਇਨਸਾਨ ਮਕੈਨਿਕ ਯਾਰ ਅਮਰੀਕਾ ਚਲਾ ਗਿਆ ਪੂਲ ਤੇ ਸਾਰੇ ਇਹਨਾਂ ਨੇ ਕੱਛੇ ਪਾ ਕੇ ਨਹਾਉਣ ਡਿਆ ਫਰੈਸ਼ ਹੋਣ ਡਿਆ ਉੱਥੇ ਲਾ ਕੇ ਸ਼ੀਸ਼ੀਆਂ ਛੜਕਾਉਣ ਡਿਆ ਮਿੱਠੇ ਦੀ ਮਸ਼ੂਕ ਵੀ ਇਹਨੂੰ ਕਹਿੰਦੀ ਤੈਨੂੰ ਕਿਹੜਾ ਹੋਟਲ ਪਸੰਦ ਆ ਕਹਿੰਦਾ ਜਿੱਥੇ ਤੂੰ ਵੇਲੇ ਦੇ ਨਹੀਂ ਫਰੀਦ ਪਹਿਲੀ ਵਾਰੀ ਪੀਜ਼ਾ ਖਾਣ ਗਿਆ ਵਾ ਤੇ ਉਹਨਾਂ ਨੇ ਪੀਜ਼ਾ ਲਿਆ ਕੇ ਰੱਖਿਆ ਤੇ ਉਹਨੂੰ ਕਹਿੰਦਾ ਸਾਨੂੰ ਬੇਵਕੂਫ ਸਮਝਿਆ ਖੱਟਾ ਵੀ ਲਿਆ ਦਾਨਿਸ਼ ਵੀ ਭਾਈ ਇੰਨਾ ਹੁੰਦਾ ਸੀ ਤੇ ਸੂਪ 'ਚ ਬਾਕਰ ਕਰਨੀ ਪਾ ਕੇ ਖਾਂਦੇ ਦਿਲ ਵਾਲਾ ਸਰਾਖ ਸੀਗਾ ਲਾ ਕੇ ਬੰਦ ਕੀਤਾ ਹੁੰਦਾ ਜੀ ਬਤ ਕਰਦੇ ਤੂੰ ਵੀ ਬੜਾ ਫਿਪਰੇ ਨਾ ਬੂਟ ਸਾਫ਼ ਕੀਤੇ ਬਤ ਕਰਦੇ ਓਏ ਨਕਸ਼ੋ ਨਿਗਾਰ ਤੋਂ ਪੈਰ ਦਿਲ ਕਿਆ ਹੁੰਦਾ ਜੀ ਆ ਗਿਆ ਫਰੀਦ ਪ੍ਰਿੰਟਰ ਵਾਹ ਵਾਹ ਕਿਆ ਬਾਤ ਹੈ ਬੜਾ ਕੰਨ ਦਾ ਪਰਦਾ ਇੱਧਰ ਕਰਕੇ ਥੁੱਕ ਸੁੱਟਿਆ ਹੁੰਦਾ ਆ ਵਾਹ ਜੀ ਵਾਹ ਵਾਹ ਸੇ ਬਾਤ ਔਰ ਨਫ਼ਰਤ ਦੀ ਦੀਵਾਰ ਤੇ ਕੱਪੜੇ ਪਾਏ ਹੁੰਦੇ